ਹਾਂਜੀ ਸਤਿ ਸ਼੍ਰੀ ਅਕਾਲ ਵੀਰੋ। ਆਪਣਾ ਅੱਜ ਟਰੱਕ ਆਪਣੇ ਕੋਲ ਸਰਵਿਸ ਕਾਲ ਆਈ ਸੀਗੀ ਪ੍ਰਾਈਡ ਲੌਜਿਸਟਿਕਸ ਵੱਲੋਂ ਤੇ ਇਹਦੇ ਵਿੱਚ ਇਹ ਟਰੱਕ ਡੀ-ਰੇਟ ਹੋ ਗਿਆ ਸੀਗਾ ਲੈਵਲ 3 ਤੇ ਟਰੱਕ 5 ਮਾਈਲ ਆਵਰਸ ਤੋਂ ਉੱਪਰ ਨਹੀਂ ਜਾਂਦਾ ਸੀਗਾ। ਸੋ ਵੀ ਕੇਮ ਹੇਅਰ ਵੀ ਡਿਡ ਆਰ ਡਾਇਗਨੋਸਟਿਕਸ ਐਂਡ ਵੀ ਫਾਊਂਡ ਕਿ ਇਹਦਾ ਇਨਲੈਟ ਨੌਕ ਸੈਂਸਰ ਜਿਹੜਾ ਸੀਗਾ ਉਹ ਬੈਡ ਸੀਗਾ। ਸੋ ਵੀ ਰਿਪਲੇਸ ਦ ਨੌਕ ਸੈਂਸਰ ਤੇ ਉਸ ਤੋਂ ਬਾਅਦ ਜਦ ਆਪਾਂ ਹਾਰਨੈਸ ਸਾਈਡ ਤੇ ਇਹਦਾ ਜੋ ਰੈਜ਼ਿਸਟੈਂਸ ਟੈਸਟ ਕੀਤਾ ਤਾਂ ਜਿਹੜੀ ਰੈਜ਼ਿਸਟੈਂਸ ਹੈ ਸਪੋਜ਼ਡ ਟੂ ਬੀ ਔਨ ਦ ਕੈਨ ਸਾਈਡ 60 ohms ਬਟ ਇਹਦਾ ਰੈਜ਼ਿਸਟੈਂਸ ਵੈਰੀ ਲੋ ਸੀਗਾ। ਸੋ ਆਪਾਂ ਸਾਰੀ ਇਹਦੀਆਂ ਪਿੰਸ ਰਿਮੂਵ ਕਰਕੇ ਹਾਰਨੈਸ ਚੈੱਕ ਕੀਤਾ ਤਾਂ ਉਹਦੀ ਪਿੰਸ ਜਿਹੜੀਆਂ ਕਰੋਡਡ ਸੀਗੀਆਂ। ਸੋ ਆਪਾਂ ਪਿੰਸ ਇਹਦੀਆਂ ਹੁਣ ਰਿਪੇਅਰ ਕਰਕੇ ਪਾਤੀਆਂ। ਵੇਅਰ ਐਸ ਜੇ ਆਪਾਂ ਨੂੰ ਸਾਰਾ ਹਾਰਨੈਸ ਪਾਉਣਾ ਪੈਂਦਾ ਇਟ ਐਡਸ ਅਪ ਟੂ ਦ ਕਸਟਮਰ ਕਾਸਟ ਤੇ ਆਪਾਂ ਹੁਣ ਬੇਅਰ ਮਿਨੀਮਮ ਕਾਸਟ ਦੇ ਵਿੱਚ ਕਸਟਮਰ ਨੂੰ ਬੈਕ ਔਨ ਰੋਡ ਲਿਆ ਦਿੱਤਾ ਹੈ। ਜੇ ਤੁਹਾਨੂੰ ਵੀ ਇਦਾਂ ਦੀ ਕੋਈ ਡੀ-ਰੇਟ ਇਸ਼ੂ ਆਉਂਦਾ ਹੈ ਔਨ ਰੋਡ ਇਨ ਨਾਇਗਰਾ ਰੀਜਨ you can give us a call and we'll be right away there and we'll fix it for you in way less parts and right diagnostics. Give us a call, H&A Auto and Truck Repair.